ਅੱਜ ਆਪਾਂ ਪਿਛਲੇ ਸਮੇਂ ਤੋਂ ਜੋ ਸੈਂਟਰ ਗੌਰਮੈਂਟ ਨੇ ਤਿੰਨ ਕਾਲੇ ਕਾਨੂੰਨ ਲੈ ਕੇ ਆਉਂਦੇ ਨੇ ਜੋ ਕਿ ਕਿਸਾਨ ਮਾਰੋ, ਮਜ਼ਦੂਰ ਮਾਰੋ, ਛੋਟੇ ਵਪਾਰੀ ਮਾਰੋ ਅਤੇ ਖਪਤਕਾਰ ਮਾਰੋ। ਖਪਤਕਾਰ ਆਪਾਂ ਸਾਰੇ ਹੀ ਹਾਂ। ਇਹ ਸਾਰਿਆਂ ਨੂੰ ਮਾਰਨ ਵਾਲਾ ਕਾਨੂੰਨ ਸਿਰਫ ਚੰਦ ਪੂੰਜੀਪਤੀਆਂ ਦੇ ਲਈ ਇਹ ਕਾਨੂੰਨ ਲੈ ਕੇ ਸੈਂਟਰ ਗੌਰਮੈਂਟ ਆਈ ਹੈ। ਸੋ ਇਹ ਕਾਨੂੰਨ ਨੂੰ ਰੋਕਣ ਲਈ ਕਿਸਾਨ ਭਰਾ, ਮਜ਼ਦੂਰ ਭਰਾ ਵੱਖ ਵੱਖ ਜਥੇਬੰਦੀਆਂ ਸੜਕਾਂ 'ਤੇ ਉੱਤਰ ਆਈਆਂ, ਧਰਨਿਆਂ ਦੇ ਰੂਪ ਦੇ ਵਿੱਚ ਸੜਕਾਂ 'ਤੇ ਬੈਠੇ ਨੇ। ਸੋ ਜਿਹੜੇ ਰਾਜੇ ਹੁੰਦੇ ਨੇ, ਆਪਾਂ ਸਰਕਾਰਾਂ ਚੁਣਦੇ ਹਾਂ ਬਈ ਉਹ ਸਾਡੇ ਲਈ ਵਧੀਆ ਵਧੀਆ ਕਾਨੂੰਨ ਲੈ ਕੇ ਆਉਣ ਤਾਂ ਕਿ ਜਨਤਾ ਦਾ ਜਾਨ ਮਾਲ ਦੀ ਰਾਖੀ ਕੀਤੀ ਜਾਵੇ ਅਤੇ ਲੋਕ ਸੁੱਖ ਸਹੂਲਤਾਂ ਮਾਨਣ। ਪਰ ਇਹ ਸਰਕਾਰ ਨੇ, ਜਦੋਂ ਦੀ ਇਹ ਸਰਕਾਰ ਬਣੀ ਆ, 6 ਸਾਲ ਹੋ ਗਏ, ਉਦੋਂ ਦੀ ਦੁਨੀਆ ਬਿਲਬਲਿਆਂਦੀ ਪਈ ਹੈ। ਸਾਰਾ ਹਿੰਦੁਸਤਾਨ ਘੱਟ ਗਿਣਤੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਬੇਅੰਤ ਦੁਖੀ ਹਨ। ਸੋ ਰਾਜੇ ਇਸ ਲਈ ਬਣਾਏ ਜਾਂਦੇ ਨੇ ਵੀ ਸਾਡੇ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਜੋ ਸਾਡੇ ਪਿੱਛੇ ਰਾਜੇ ਹੁੰਦੇ ਸੀ, ਜੋ ਧਰਮੀ ਰਾਜੇ ਸੀ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜੋ ਦੁਨੀਆ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਦਾ ਰਾਜ ਗਿਣਿਆ ਗਿਆ, ਜੋ ਕਿ ਗੋਰਿਆਂ ਨੇ ਇਸ ਚੀਜ਼ ਦਾ ਐਨਾਲਿਸਿਸ ਕਰਵਾਇਆ ਅਤੇ ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਦਾ ਜੋ ਰਾਜ ਸੀ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ। ਮਹਾਰਾਜਾ ਰਣਜੀਤ ਸਿੰਘ ਕੰਧਾਂ ਦੇ ਨਾਲ ਕੰਨ ਲਾ ਕੇ ਲੋਕਾਂ ਦੇ ਜਜ਼ਬਾਤਾਂ ਨੂੰ ਸਮਝਦੇ ਸੀ ਵੀ ਕੋਈ ਠੰਡੇ ਹੋ ਕੇ ਤਾਂ ਨਹੀਂ ਲੈ ਰਿਹਾ, ਕੋਈ ਦੁਖੀ ਤਾਂ ਨਹੀਂ ਹੈ। ਇੱਕ ਵਾਰੀ ਇੱਕ ਫਕੀਰ ਆਪਣੀ ਕੁੱਲੀ ਦੇ ਵਿੱਚ, ਉਹਨੇ ਕੁਰਾਨ ਸ਼ਰੀਫ ਲਿਖੀ ਸੀ, ਦੇਸ਼ ਦਾ ਜੋ ਰਾਜਾ ਹੈ ਉਹ ਮੁਸਲਮਾਨ ਹੋਣਾ ਚਾਹੀਦਾ। ਮਹਾਰਾਜਾ ਰਣਜੀਤ ਸਿੰਘ ਕੋਲ ਦੀ ਨਿੰਘੇ ਜਾਂਦੇ ਸੀ, ਉਹਨਾਂ ਨੇ ਜੋ ਖੜ ਕੇ ਸੁਣਿਆ ਤਾਂ ਉਹ ਫਕੀਰ ਨੂੰ ਕਹਿਣ ਲੱਗਾ ਵੀ ਫਕੀਰ ਸਾਹਿਬ ਕੀ ਗੱਲ ਹੋ ਗਈ ਵੀ ਤੁਸੀਂ ਕਹਿੰਦੇ ਹੋ ਵੀ ਦੇਸ਼ ਦਾ ਰਾਜਾ ਮੁਸਲਮਾਨ ਹੋਣਾ ਚਾਹੀਦਾ। ਉਹ ਫਕੀਰ ਨੇ ਕਿਹਾ ਕਿ ਮੈਂ ਕੁਰਾਨ ਸ਼ਰੀਫ ਲਿਖੀ ਆ, ਇਹ ਕੁਰਾਨ ਮੇਰੀ ਕੁਰਾਨ ਸ਼ਰੀਫ ਨੂੰ ਮਸੀਤਾਂ ਦੇ ਵਿੱਚ ਪਹੁੰਚਾਉਣਾ ਵਾਂ, ਜੇ ਮੁਸਲਮਾਨ ਰਾਜਾ ਹੁੰਦਾ ਤਾਂ ਉਹ ਮੁਸਲਮਾਨ ਧਰਮ ਹੋਣ ਕਰਕੇ ਇਹ ਸਾਡੀ ਕੁਰਾਨ ਸ਼ਰੀਫ ਨੂੰ ਮਸੀਤਾਂ ਦੇ ਵਿੱਚ ਪਹੁੰਚਾਉਂਦਾ। ਪਰ ਮਹਾਰਾਜ ਰਣਜੀਤ ਸਿੰਘ ਐਡਾ ਧਰਮੀ ਰਾਜਾ ਸੀ, ਉਹ ਕਹਿਣ ਲੱਗਾ ਵੀ ਆ ਤੂੰ ਮੈਨੂੰ ਕੁਰਾਨ ਸ਼ਰੀਫ ਦੇ ਦੇ। ਉਹਨੇ ਉਹਦੀ ਛਪਾਈ ਕਰਾ ਕੇ ਸਾਰੀਆਂ ਮਸੀਤਾਂ ਦੇ ਵਿੱਚ ਪਹੁੰਚਦੀ ਕਰਤੀ। ਤਾਂ ਫਿਰ ਉਹ ਫਕੀਰ ਨੂੰ ਜਦ ਪਤਾ ਲੱਗਿਆ ਕਿ ਕੁਰਾਨ ਸ਼ਰੀਫ ਮਹਾਰਾਜਾ ਰਣਜੀਤ ਨੇ ਸਾਰੀਆਂ ਮਸੀਤਾਂ ਦੇ ਵਿੱਚ ਪਹੁੰਚਦੀ ਕਰਤੀ, ਤਾਂ ਉਹ ਕਹਿਣ ਲੱਗਾ ਸੱਚੇ ਪਾਤਸ਼ਾਹ ਅਕਾਲ ਪੁਰਖ, ਹੇ ਖੁਦਾ, ਹੇ ਅੱਲਾ, ਜੇ ਰਾਜ ਹੋਵੇ ਤਾਂ ਮਹਾਰਾਜਾ ਰਣਜੀਤ ਸਿੰਘ ਵਰਗਾ ਹੋਵੇ। ਸੋ ਇਹੋ ਜਿਹਾ ਰਾਜ ਜੋ ਲੋਕਾਂ ਨੂੰ ਇਨਸਾਫ ਦਿੰਦਾ, ਇਹੋ ਜਿਹਾ ਰਾਜਾ ਧਰਮੀ ਰਾਜਾ ਹੋਣਾ ਚਾਹੀਦਾ। ਪਰ ਇਹ ਮੋਦੀ 6 ਸਾਲ ਤੋਂ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ, ਉਦੋਂ ਦੀ ਲੋਕਾਂ ਦੀ ਸੜਕਾਂ ਦੇ ਉੱਤੇ ਆਏ ਲੋਕਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਬੇਹੱਦ ਦੁਖੀ ਆਏ ਹਿੰਦੁਸਤਾਨ ਦੇ ਲੋਕ। ਸੋ ਇਹੋ ਜਿਹੇ 3 ਬਿੱਲ ਜੋ ਇਹ ਲੈ ਕੇ ਆਇਆ, ਕਿਉਂਕਿ ਸਾਡੇ ਜਾਨ ਮਾਲ ਦੀ ਰਾਖੀ ਦੀ ਖਾਤਰ ਅਸੀਂ ਸਰਕਾਰਾਂ ਬਣਾਉਂਦੇ ਹਾਂ, ਪਰ ਇਹ ਜੋ ਬਿੱਲ ਲੈ ਕੇ ਆਇਆ ਉਹ ਸਾਡਾ ਜੋ ਸਾਡੀ ਪੂੰਜੀ ਆ, ਸਾਡੀ ਜਾਇਦਾਦ ਆ, ਪਿਤਾ ਪੁਰਖੀ ਸਾਡਾ ਧੰਦਾ ਵਾ, ਉਹਨੂੰ ਖੋਹਣ ਵਾਸਤੇ ਬਿੱਲ ਬਣਾਏ ਗਏ ਆ। ਚੰਦ ਪੂੰਜੀਪਤੀਆਂ ਨੂੰ ਰਾਜ਼ੀ ਕਰਨ ਦੇ ਲਈ, ਖੁਸ਼ ਕਰਨ ਦੇ ਲਈ ਉਹਨਾਂ ਨੇ ਇਹ ਕਾਨੂੰਨ ਬਣਾ ਦਿੱਤੇ। ਪਰ ਇੱਕ ਗੱਲ ਹੋਰ ਆ, ਸਰਕਾਰਾਂ ਆਪਾਂ ਇਸ ਕਰਕੇ ਬਣਾਉਂਦੇ ਹਾਂ ਵੀ ਸਾਡੇ ਲਈ ਵਧੀਆ ਕਾਨੂੰਨ ਬਣਾਉਣ, ਇਹ ਸਾਡੇ ਸਿਸਟਮ ਨੂੰ ਸੰਭਾਲਣ। ਜੇ ਤੁਸੀਂ ਇਹ ਸਿਸਟਮ ਨੂੰ ਸੰਭਾਲ ਹੀ ਨਹੀਂ ਸਕਦੇ,
एक पूंजीपतियां दे हाथ विच देना चाहुंदे हो, उन्हां कोले की जादू दी छड़ी आवे जी, वह इस सिस्टम नूं ठीक कर लैणगे। थोड़े कोले इन्ने प्रबंध ने, फौजां ने, पुलिस वा, बड़े बड़े विद्वान ने, साइंसदान ने, तुसीं इस सिस्टम नूं सही नहीं कर सके, तो पूंजीपति इस सिस्टम नूं सही करनगे, उन्हां कोले कीड़ी कला वा। इसलिए भरावो ये सरकार बिल्कुल फेल हुई है, इन्हें सारी जनता के उत्ते खरी नहीं उतरी और जनता नूं बड़ा दुख दिता। सो इसलिए आपां सारे कट्ठे हो के धरने ला के, शांतमई धरने ला के, असी ये सरकार का जो जुल्म आ इहनूं रोकणा वा, ते असी आपदे हक प्राप्त करने आं तां कि साडियां जमीन जायदादां वो बच सकण। इसलिए मैं बहुता होर भी बोलिया जा सकता, पर मैं होर नहीं बहुता बोलना चाहुंदा। इन्हां बेनतियां दे नाल मैं सारे किसान भरावां नूं ये बेनती करदा कि सारे कट्ठे हो के एके दा सबूत दिंदे होए और शांतमई ढंग दे नाल किसी नूं दुख ना दिता जावे, क्योंकि आपां आप दुखी हाँ, इस करके सानूं धरनियां दे विच घर छड्ड के आउणा पैंदा। पर असी किसी नूं दुखी ना करिए, असी शांतमई ढंग दे नाल इत्थे बैठीए। जे कोई शरारती अंसर शरारत करनी चाहुंदा भी आपां सारे उहनूं रोकीए। सो इन्हां बेनतियां दे कारण, क्योंकि अपना जो ये मोर्चा है तां ही कामयाब होवेगा जे आपां शांतमई ढंग दे नाल रह के उस सरकार दे नक दे विच दम लिआउणा वा। सो आपां सारे किसान भरा इकट्ठे हो के एक दा सबूत दिंदे होए ये कार्ज नूं आपां सिरे चाढ़ीए। इन्हां बेनतियां दे नाल खिमा दा जाचकां जी, वाहिगुरू जी का खालसा, वाहिगुरू जी की फतह।